ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਕੋਲ ਹੈ ਆਈਫੋਨ ਐਕਸ, ਜਿਹਦੀ ਬੈਕ ਟੁੱਟੀ ਹੋਈ ਹੈ, ਫਰੰਟ ਸਕਰੀਨ ਟੁੱਟੀ ਹੋਈ ਹੈ ਅਤੇ ਬੈਟਰੀ ਰਿਪਲੇਸਮੈਂਟ ਕਰਨ ਵਾਲੀ ਹੈ। ਪਰ ਕਸਟਮਰ ਨੂੰ ਸਿਰਫ ਬੈਟਰੀ ਅਤੇ ਸਕਰੀਨ ਰਿਪਲੇਸ ਕਰਾਉਣੀ ਹੈ, ਬੈਕ ਨਹੀਂ ਰਿਪੇਅਰ ਕਰਾਉਣੀ ਸੀ। ਤਾਂ ਫਿਰ ਮੈਂ ਸਾਰਾ ਕੁਛ ਬੈਕ ਅਤੇ ਆਪਣੀ ਬੈਟਰੀ ਅਤੇ ਸਕਰੀਨ ਕੱਢ ਕੇ ਸਫਾਈ ਕਰਕੇ ਨਵੀਂ ਬੈਟਰੀ ਲਾ ਕੇ ਅਤੇ ਨਵੀਂ ਸਕਰੀਨ ਲਗਾ ਕੇ ਚੈੱਕ ਕੀਤਾ। ਫ਼ੋਨ ਓਕੇ ਚੱਲ ਰਿਹਾ ਸੀ। ਫਿਰ ਮੈਂ ਸਾਰਾ ਫ਼ੋਨ ਵਾਪਸ ਦੁਬਾਰਾ ਫਿਕਸ ਕਰਤਾ ਅਤੇ ਫ਼ੋਨ ਆਪਣਾ ਰੈਡੀ ਆ। ਅਤੇ ਕਸਟਮਰ ਨੂੰ ਮੈਂ ਇੱਕ ਨਾਲ ਫ੍ਰੀ ਸਕਰੀਨ ਪ੍ਰੋਟੈਕਟਰ ਵੀ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ।